في هذه الساعة ما في كل ساعة وليا وحافظا وقائدا وناصرا ودليلا وعينا حتى تزكنه ارزقته ان وتمتعه فيها طويلا يا رب محمد وآل محمد رب صلي على محمد وآل محمد يا قائم آل محمد ادركني يا قائم آل محمد ارسني في سبيل الله يا قائم آل محمد الاجل الاجل يا قائم آل محمد الاجل الاجل بحق سيدة النساء العالمين اللهم صل على محمد وآل محمد نعرہ تکبیر ماشاءاللہ کافی رات تشریف فرما ہو جڑے بندے اس نیت نال اس خلوص نال اس عقیدے نال اس پاک سینڈ دے نوری محل دے آہت تشریف فرما ہو جڑے سکید نال بیٹھے ہو کہ خالق تہاڈی ہر کام چ امداد فرمیندے آخری بندے تک جڑے علی دا کھاندے نے کم از کم وہ ضرور بولن جس علی بادشاہ نے اپنے ایک کرم دے نال سانو بغیر ڈٹھا اللہ منوایا ہے جس بادشاہ دی نالائن دے صدقے کائنات دی ہر نعمت وصول کیتی بیٹھے ہیں آوا ہر بندہ زبان دی نعمت دا شکریہ ادا کرن واسطے خالق دے نام بلند چاہے نعرہ تکبیر آوا بندے ڈھیر نے کوشش کرو اچھا بولو نعرہ تکبیر نعرہ رسالت ہر بندہ اپنی زبان دی پاکیزگی کی اضافے واسطے اچھا بولے نعرہ رسالت نعرہ حیدری اعلان غدیر نو یاد رکھ دیا ہے ہر بندہ ہاتھ بلند کر کے تائید فرماوے نعرہ حیدری یا علی علی علیہ الصلوۃ والسلام خلق کائنات تمام مومنین دا اس پاک ذات ٹرایا قبول منظور فرماون واجب الاحترام انتہائی واجب القدر عزیزان دا پر خلوص صف مات مچھایا تمام مومنین دا ٹرایا میں حقیر دی نوکری سرکار قائم آل محمد بادشاہ اپنی بارگاہ چ قبول منظور فرماون بسد رہنو ویڑے آباد رہنو گھر جتھاں ذکر امام حسین علیہ السلام ہوندا ہے بیماری کربلا دا واسطہ جڑے مومن بیمار ہیں تخصیص نال حاضر اس مجلس سے اور ایک مستور بیمار نے آقا سجاد بادشاہ دی نالائن پاک دا واسطہ مالک شفا کاملہ عطا فرما جڑے مقروض ہیں قرض دار ہیں امام علی رضا بادشاہ علیہ الصلوۃ والسلام دے خزانے چ اتنا دے اپنے قرض ادا کر سکن تخصیصی دعا منگو اس ظالم دور چ مالک کسے مومن نو کسے کمینے دا محتاج نہ کرے آمین جڑے کہہ سکدے ہو کوشش کرنا زبان دے نال اچھی آمین آخنا مالک ساڈے ملک پاکستان دی خیر فرماوے جنرل اہل شریف صاحب نو پاک آرمی نو اپنے مشن چ کامیابی عطا فرمائے اس علاقے دے ساڈے جتنے شیعہ سنی حضرات نے سارے دا اتفاق اور پیار قائم رکھے آخری بندے تک ہر بندے واسطے دعا ہے ہر بندہ اپنے ظرف دے مطابق آمین آکے مالک ہر مومن نو اسے سال مظلوم کربلا دے حرم دی زواری نصیب فرماوے سارے دعاؤں دی ایک دعا مالک اسی وارث رکھدے ہیں بے وارثاں طرح جی رہے ہیں میرے مولا سانو پردے والے وارث دی زیارت نصیب فرما اپنے مالک اپنے وارث اپنے بادشاہ دے ظہور واسطے تواڈے وجود چ جتنی طاقت ہے صلوات محبت بھری سارے حالات پڑھ دے اللہم انتہائی شکریہ جس رات دا انتظار ہر مومن ہوئی اور جس سینڈ دے نوری محل دے کول بیٹھے ہو آؤ تھوڑا رل کے انہاں بیبیاں نوں پرسا دے لیے جڑی پیو دے سامنے آون واسطے وی ماں دی کن دا اولا لیندیاں کوشش کرنا اج دی رات وی اگر کسے بندے نوں ذاکر دی لوڑ ہے پھر او مجلس چ نہ آیا کرے جڑا بندہ علی ان ولی اللہ پڑھدا ہے ایک وار میرے پاس ویکھے معاشر دا ڈھی ہو سی علی بادشاہ جیسی ہستی اونچیاں کوکا مار کے روسا جناب رحمت اللہ العالمین سرور کائنات ٹردے ٹردے برا دے کول آسن داڑی تے بہت سدے کے آسن یا علی کائنات دا مشکل کش آئے نبیاں دا مشکل کش آئے ہر کوئی تیرے پاس ویدا پیا اتنی اونچیاں کوکا مار کے رو رہے ہیں ہن جس بندے دے سینے چ دل ہے اور قبر حسین دل چ بندہ ہے ضرور کرے علی بادشاہ سرکار دے پاسے دسن کیوں نہ اونچیاں کوکا مار کے رواں او ویکھو نا غریب تو غریب بندہ بھی کفن دے نال پہ اٹھدا ہے میرا حسین بھی کفن پہ اٹھدا ہے کیا بات ہے تہاڈی کئی بندے ہجے تک کھائے نہیں کہہ سکے آؤ بسم اللہ آؤ تو سیکھ لے علی بادشاہ تو اونچیاں کوکا حسین بادشاہ دیاں بابا جی تہاڈے تو لے کے آخری بندے تک ہائے بھی کر سو تے پردے چ آئی سین تہاڈے چ دعا کر کے جیسی
ਅਲੀ ਬਾਦਸ਼ਾਹ ਤੋਂ ਉੱਚੀਆਂ ਕੁੱਕਾਂ ਹੁਸੈਨ ਬਾਦਸ਼ਾਹ ਦੀਆਂ। ਟੁਰਦੇ ਟੁਰਦੇ ਪੁੱਤਰ ਦੇ ਕੋਲ ਆਸਨ ਦੇਖ ਸਨ, ਹੁਸੈਨ ਮੈਂ ਤਾਂ ਤੇਰੀ ਗੁਰਬਤ ਨੂੰ ਪਿਆਰ ਹੁੰਦਾ ਕਿ ਤੈਨੂੰ ਕਫਨ ਨਹੀਂ ਮਿਲਿਆ। ਹੁਸੈਨ ਬਾਦਸ਼ਾਹ ਦੇ ਕਹਿਣ, ਬਾਬਾ ਜਾਨ ਤੁਸੀਂ ਇਸ ਵਾਸਤੇ ਰੋਣੇ ਤੁਹਾਡੇ ਪੁੱਤਰ ਨੂੰ ਕਫਨ ਨਹੀਂ ਮਿਲਿਆ, ਉਹ ਵੇਖੋ ਨਾ ਸ਼ਾਮ ਦੇ ਵਿੱਚ ਮੇਰੀ 4 ਸਾਲ ਦੀ ਧੀ ਕੜੀਆਂ ਦੇ ਨਾਲ ਬਗੈਰ ਕਫਨ ਤੋਂ ਪਈ ਉੱਠਦੀ। ਬਸ ਤੁਹਾਡਾ ਜ਼ਿਹਨ ਬਣ ਗਿਆ ਜੀ, ਮੈਂ ਬੜਾ ਲੰਬਾ ਸਫ਼ਰ ਕਰਕੇ ਮੇਰੇ ਨਾਨਾ ਜਾਨ ਆਸ਼ਿਕ ਹੁਸੈਨ ਬੀਏ ਸਾਹਿਬ ਬਿਸਮਿਲ੍ਲਾ ਦਾ ਸਵਾਹ ਹੋਵੇ, ਚੂੰਕਿ ਅਸੀਂ ਸੈਂਡ ਦਰ ਤੇ ਝਾੜੂ ਦਿੰਦੇ ਰਹੇ ਹਾਂ, ਉਸ ਸੈਂਡ ਦਰ ਤੋਂ ਸਾਨੂੰ ਜ਼ਾਕਰੀ ਮਿਲੀ ਤੇ ਮੇਰਾ ਦਿਲ ਦੋ ਵਹਿਣ ਕਰ ਲਈਏ। ਜ਼ਿੰਦਗੀ ਦਾ ਕੋਈ ਪਤਾ ਨਹੀਂ, 3 ਗੱਲਾਂ ਮੈਂ ਕਰਨੀ ਹੈ, 4ਥੀ ਗੱਲ ਦਾ ਜਵਾਬ ਤੁਸੀਂ ਦੇਣਾ। ਹੋਈਆਂ ਹੱਕ ਬਾਤਿਲ ਦੀਆਂ ਕਈ ਜੰਗਾਂ, ਉਹ ਜਿੱਤ ਲਗਾਏ ਮੈਦਾਨ ਵਿਗਾਦਾ, ਕਿਤੇ ਕਤਲ ਜਵਾਨ ਜਵਾਨਾਂ ਨੇ, ਇਹ ਸ਼ੇਵਾ ਹੈ ਮੋਢੇ ਮੋਢਾ ਜਾ ਪੁੱਛ ਲੈ ਕੁਲ ਉਲਮਾਵਾ ਤੋਂ, ਇਹ ਕੋਈ ਕਾਨੂੰ ਨਿਆਂ ਦਾ ਹੋਵੇ ਕਾਤਿਲ 34 ਸਾਲਾਂ ਦਾ ਮਕਤੂਲ ਹੋਵੇ 6 ਮਾਹ ਮਾਲਿਕ ਤੁਹਾਡਾ ਮਾਤਮ ਕਬੂਲ ਕਰੇ। ਬਸ ਇਹੀ ਬੰਦ ਫਿਰ ਪੜ੍ਹਨਾ, ਸੈਂਡ ਬਾਬ 2 ਮੋਤੀਆਂ ਦੀ ਮਾਂ, ਜਿਹੜੇ ਹਜੇ ਤਾਈਂ ਹਾਏ ਨਹੀਂ ਕਹਿ ਸਕੇ ਉਹਨਾਂ ਵਾਸਤੇ ਜੁਮਲਾ ਖਾਂ, ਇੱਕ ਉਸ ਧੀ ਦੀ ਮਾਂ ਹੈ ਜਿਹਦੀ ਜ਼ਿੰਦਗੀ ਘੱਟ ਆਈ ਦੁੱਖ ਢੇਰਨ। ਕੋਸ਼ਿਸ਼ ਕਰਨਾ ਜਿਹੜੇ ਰੋਣ ਦੀ ਨੀਅਤ 'ਤੇ ਆਏ ਹੋ, ਜਿਹੜੀ ਪਿਓ ਦੇ ਕਾਤਲ ਦੇ ਅੱਗੇ ਨਿੱਕੇ ਨਿੱਕੇ ਹੱਥ ਜੋੜ ਕੇ ਆਦੀ ਹੈ, ਨਾ ਮਾਰ ਸਾਡਾ ਪਰਦੇ ਸੀਨ ਦੇ ਇਲਾਵਾ ਕੋਈ ਨਹੀਂ ਰਹਿ ਗਿਆ। ਇਮਰਾਉਲ ਕੈਸ ਕਨੀਜ਼ਾ ਨੂੰ ਭੇਜਿਆ, ਜਾਓ ਮੇਰੀ ਧੀ ਨੂੰ ਛੱਡ ਆਓ, ਮਾਲਿਕ ਤੁਹਾਡਾ ਮਾਤਮ ਕਬੂਲ ਕਰੇ, ਜਾਓ ਮੇਰੀ ਧੀ ਨੂੰ ਛੱਡ ਆਓ, ਮੇਰਾ ਦਿਲ ਚਾਹੁੰਦਾ ਅੱਜ ਮੈਂ ਉਸਨੂੰ ਉਸਦਾ ਜਹੇਜ਼ ਵਿਖਾਵਾਂ। ਇਸ ਗੱਲ 'ਤੇ ਹਰ ਮਾਤਮੀ ਆਏ ਇਸ ਵਾਸਤੇ ਨਹੀਂ ਕਰ ਸਕਾ, ਜਿਹੜੀਆਂ ਪਰਦੇ 'ਚ ਬੈਠੀਆਂ ਨਾ, ਜਿਹੜਾ ਪੇ ਕੇ ਘਰੋਂ ਜਹੇਜ਼ ਮਿਲਦਾ ਉਹਨਾਂ ਨੂੰ ਬੜਾ ਪਸੰਦ ਹੁੰਦਾ ਭਾਵੇਂ ਜਿਤਨਾ ਹੋਵੇ। ਕਨੀਜ਼ਾ ਆਈਆਂ ਬਾਬਾ ਜੀ, ਰਾਤ ਦਾ ਵੇਲਾ, ਆਪਣੀ ਹਵੇਲੀ ਦੇ ਵਿੱਚ ਕਨੀਜ਼ਾ ਹਾਲਾ ਪਾਇਆ, ਦੇਖਣਾ ਮੇਰੇ ਪਾਸੇ ਸ਼ਾਹ ਜੀ 2 ਮਿੰਟ, ਹੁਣ 1 ਮਿੰਟ ਮੈਨੂੰ ਪੜ੍ਹ ਲੈਂਦੇ ਜੀ। ਕਨੀਜ਼ਾ ਸੈਂਡ ਦਾ ਹਾਲਾ ਪਾਇਆ, ਇੱਕ ਕਨੀਜ਼ ਹਿੰਮਤ ਕਰਕੇ ਦੇਖ ਕੇ ਦੀ, ਸੈਂਡ ਤੁਹਾਡੇ ਬਾਬੇ ਤੁਹਾਨੂੰ ਯਾਦ ਕੀਤਾ ਹੈ। ਬਾਬਾ ਜੀ ਬੰਦਾ ਅਲੀ ਵਲੀਉੱਲਾ ਪੜ੍ਹਦਾ ਹੋਏ ਜੁਮਲੇ 'ਤੇ ਹਾਏ ਨਾ ਖੁਦੀ, ਆਪਣੀ ਮਰਜ਼ੀ ਹੈ, ਸੈਂਡ ਸਿਰ ਚੱਕ ਦੇਖ ਕੇ ਦੀ, ਆਪਣੇ ਇਮਾਨ ਨਾਲ ਦੱਸੋ, ਮੈਂ ਕਦੀ ਬਾਬੇ ਦੇ ਸਾਹਮਣੇ ਗਈ ਹਾਂ? ਕਿਆ ਬਾਤ ਹੈ ਤੁਹਾਡੀ ਮਾਰਫਤ ਦੀ, ਕਿਆ ਬਾਤ ਹੈ। ਭਜਨ ਬੈਠ ਜਾਣਾ ਹੁਣ, ਮਿਹਰਬਾਨੀ, ਇਹ ਜਗ੍ਹਾ ਬੰਦ ਕਰ ਦੇਣਾ। ਮੈਂ ਕਦੀ ਬਾਬੇ ਦੇ ਸਾਹਮਣੇ ਗਈ ਹਾਂ? ਟੁਰਦੀ ਟੁਰਦੀ ਬਾਬੇ ਦੇ ਸਾਹਮਣੇ ਆਈ ਹੈ, ਸਲਾਮ ਕੀਤਾ, ਜਵਾਬ ਮਿਲਿਆ, ਪੁੱਛਣਾ ਮੇਰਾ ਦਿਲ ਚਾਹੁੰਦਾ ਹੈ ਤੈਨੂੰ ਤੇਰਾ ਜਹੇਜ਼ ਵਿਖਾਵਾਂ, ਬੱਚਾ ਤੇਰੇ ਕੱਪੜਿਆਂ, ਇਹ ਤੇਰੀਆਂ ਕਨੀਜ਼ਾਂ ਦੇ ਕੱਪੜਿਆਂ, ਇਹ ਤੇਰਾ ਦੇ ਬਰੇ, ਅਗਰ ਤੁਹਾਡਾ ਮਾਹੌਲ ਕਰਬਲਾ ਦੇ ਪਾਸੇ ਹੋ ਸੀ ਤਾਂ ਮੁਗਾਣ ਹੋ ਸੀ, ਇਹ ਤੇਰੀ ਨੌਕਰਾਨੀਆਂ ਦੇ ਬਰੇ, ਬਾਰੀ ਖੋਲ ਬਾਹਰ ਦੇਖ, ਜਿਤਨੇ ਉੱਠ ਘੋੜੇ ਨੇ ਤੇਰੇ ਨਾਲ ਤੇਰੇ ਜਹੇਜ਼ 'ਚ ਜਾਸਨ, ਤੁਰਨ ਲੱਗਣੀ ਆਵਾਜ਼ ਦੇ ਕਹਿੰਦੇ ਮੇਰੀ ਧੀ ਕਲਾਸ ਦਾ ਵਾਪਸ ਵਾਲਾ, ਮੇਰਾ ਦਿਲ ਚਾਹੁੰਦਾ ਹੈ ਤੈਨੂੰ ਤੇਰਾ ਖਾਨਦਾਨੀ ਹਥਿਆਰ ਵਿਖਾਵਾਂ। ਬਾਬਾ ਜੀ ਲੈ ਕੇ ਕਮਰੇ 'ਚ ਆਏ ਨੇ, ਸ਼ੀਸ਼ੇ ਦਾ ਸੰਦੂਕ ਖੁੱਲ੍ਹੇ, ਇੱਕ ਤੀਰ 'ਚ ਆਇਆ, ਇੱਕ ਕਮਾਨ ਚਾਹੀ, ਦੇਖ ਕੇ ਦਿਨ ਬਚੜਾ, ਇਸਨੂੰ ਤੀਰ ਆ ਦੇਣ, ਇਸਨੂੰ ਕਮਾਨ ਆ ਦੇਣ, ਤੀਰ ਜ਼ੇਹ 'ਚ ਪਾਈਦਾ, ਨਿਸ਼ਾਨਾ ਜ਼ਾਨੂ ਲਾ ਕੇ ਲਾਈਦਾ, ਹੱਥ ਜੋੜ ਕੇ ਆਦੀ, ਬਾਬਾ ਇਹ ਗੱਲਾਂ ਤੇ ਪੁੱਤਰਾਂ ਨੂੰ ਦਿਸਦੀਆਂ ਨੇ, ਮੈਂ ਤੇ ਤੇਰੀ ਧੀ ਹਾਂ, ਆਦਿ ਤੂੰ ਜਾਣਦੀ ਨਹੀਂ ਜਿਹਨਾਂ ਦੀ ਤੂੰ ਨੋ ਬਣਨ ਜਾ ਰਹੀ ਹੈ, ਉਹਨਾਂ ਦਾ ਸਾਰਾ ਅਰਬ ਦੁਸ਼ਮਣ ਹੈ, ਮਤਾ ਕਿਸੇ ਮੋੜ ਤੇ ਤੈਨੂੰ ਚਲਾਉਣਾ ਪੈ ਜਾਏ। ਸੈਨ ਦੇਖ ਕੇ ਦੀ, ਬਾਬਾ ਐਸਾ ਮੌਕਾ ਬਣ ਸੀ, ਇੰਨ ਚਲਾਸਾ ਸਾਰੀ ਕਾਇਨਾਤ ਮੁਨਸਫ ਹੋ ਜਾ ਸੀ, ਮੈਂ ਸਾਰਾ ਛੋੜ ਦਿੱਤਾ ਜੇ। ਅਲੀ ਅਸਗਰ ਬਾਦਸ਼ਾਹ ਦੁਨੀਆ ਤੇ ਤਸ਼ੀਫ ਲੈ ਕੇ ਆਏ, ਜਿਨ੍ਹਾਂ ਬੇ ਫਿਜ਼ਾ ਪਾਕ ਸਲਵਾਤੁਲਾ ਲੈ ਸੈਨ ਨੇ ਮੁਬਾਰਕ ਦਿੱਤੀ, ਮੌਲਾ ਮੁਬਾਰਕ ਹੋਵੀ, ਖਾਲਿਕ ਪੁੱਤਰ ਅਤਾ ਕੀਤਾ। ਤੁਰਦੇ ਤੁਰਦੇ ਖੈਮੇ 'ਚ ਦਾਖਲ ਹੋ, ਮੇਰੇ ਪਾਸੇ ਦੇਖ ਸੋ ਤੇ ਇਬਾਦਤ ਹੋ ਸੀ, ਸੈਨ ਇਹਦਾ ਨਹੀਂ ਭੁੱਲੀ ਬਾਬਾ ਜੀ, ਪੁੱਤਰ ਨੂੰ ਵੀ ਚਾਹਿਆ ਇਮਾਮ ਦੇ ਅੱਗੇ ਹੱਥ ਬੰਨਣ। ਸੈਨ ਦੇਖ ਕੇ ਦੀ, ਮੌਲਾ ਮੁਬਾਰਕ ਦੇ ਵਿੱਚ ਕੁਝ ਨਹੀਂ ਮੰਗਦੀ, ਇੱਕ ਗੱਲ ਪੁੱਛਣਾ ਚਾਹੁੰਦੀ ਹਾਂ। ਇਮਾਮ ਆ ਕੇ, ਪੁੱਛੋ ਕਿਆ ਪੁੱਛਣਾ ਚਾਹੁੰਦੀ ਹੋ? ਹੁਣ ਜਿਹੜੇ ਮਾਤਮੀਨ ਦਿਲ ਲੁਖੇ ਤਾਂ ਮਾਫ਼ ਕਰ ਦੇਣਾ, ਪੁੱਤਰ ਨੂੰ ਜਾ ਕੇ ਦੇ, ਮੌਲਾ ਵੇਖੋ ਨਾ ਜੱਡਾਂ ਦਾ ਲਈ ਅਸਗਰ ਦੁਨੀਆ 'ਤੇ ਆਇਆ, ਮੌਲਾ ਇੱਕ ਹੱਥ ਗੱਲ ਤੋਂ ਨਹੀਂ ਚਾਹੀਦਾ, ਮੌਲਾ ਮੈਂ ਹੱਥ ਚੇਨੀ ਆ, ਇਹਦਾ ਚਿਹਰਾ ਸੁਰਖ ਹੋ ਜਾਂਦਾ, ਮੈਨੂੰ ਰੋ ਰੋ ਕੇ ਆਦਾ, ਅੰਮਾ ਹੁਣ ਹੱਥ ਨਾ ਲਾਵੇ, ਮੇਰਾ ਗੱਲ ਦੁਖਦਾ ਹੈ, ਆਦੇ ਤੂੰ ਮਾਂ ਮਰਨਾ, ਸੇ ਲੰਬੀ ਕਹਾਣੀ ਛੋੜਾ, ਆਇਨ ਕਰਬਲਾ 'ਚ
ਬਾਦਸ਼ਾਹ ਇਸਤਗਾਸਾ ਬੁਲੰਦ ਕੀਤਾ ਹੈ ਕੋਈ ਮੈਂ ਗਰੀਬ ਦੀ ਨੁਸਰਤ ਕਰਨ ਵਾਲਾ ਸ਼ਾਹ ਜੀ ਛੋਟਾ ਹਾਂ ਹਾਂ ਤੇ ਅਲੀ ਆਪਣੇ ਆਪ ਨੂੰ ਪੀਂਘੇ ਚ ਉਠਾਇਆ ਜਨਾਬ ਫਿਜ਼ਾ ਲੜਕਨਾਤ ਦਾ ਹਿਲਾਇਆ ਭਾਵੇਂ ਸੁਗਰਾ ਦੇ ਬਾਬੇ ਘੋੜੇ ਦੀ ਬਾਗ ਖੈਮੇ ਦੇ ਪਾਸੇ ਮੋੜੀ ਅੰਮਾ ਫਿਜ਼ਾ ਤੁਸਾਂ ਬੁਲਾਇਆ ਸ਼ਾਹ ਨੇ ਕਿਹਾ ਨਹੀਂ ਮੌਲਾ ਮੈਂ ਨਹੀਂ ਬੁਲਾਇਆ ਸ਼ਾਹ ਨਵਾਬ ਨੂੰ ਪੁੱਛਿਆ ਤੁਸਾਂ ਬੁਲਾਇਆ ਸ਼ਾਹ ਜੀ ਮੇਰੀ ਜੁਰਤ ਮੈਂ ਇਮਾਮ ਦੇ ਇਮਤਿਹਾਨ 'ਚ ਮੁਖਲ ਹੋਵਾਂ ਲੇਕਿਨ ਮੌਲਾ ਅਗਰ ਤੁਸਾਂ ਪੁੱਛਿਆ ਨਾ ਤਾਂ ਇਕਲਾਸ ਦਾ ਜ਼ੀਨ ਤੋਂ ਝੁਕੋ ਮੈਂ ਤੁਹਾਨੂੰ ਬੁਲਾਵਾਂ ਨਾਲ ਦਿਖੇਨੀ ਆ ਬਾਬਾ ਜੀ ਕਬਰੇ ਹੁਸੈਨ ਤੇ ਖੜਾ ਬਾਬਾ ਜੀ ਜ਼ੀਨ ਤੋਂ ਝੁੱਕ ਕੇ ਡਿੱਠਾ ਦੁਬਾਰਾ ਮੌਲਾ ਜ਼ੀਨ ਤੇ ਬਹਿ ਨਹੀਂ ਸਕੇ ਆ ਕੇ ਪੁੱਤਰ ਨੂੰ ਚਾਹਿਆ ਜਿਹੜੇ ਇਬਾਦਤ ਕਰਨ ਵਾਸਤੇ ਆਏ ਪੁੱਤਰ ਨੂੰ ਚਾਹ ਕੇ ਦਿਨ ਅਸਗਰ ਕਿਉਂ ਬੁਲਾਈ ਪਿਓ ਦੇ ਪਾਸੇ ਦੇਖਿਆ ਤਾਂ ਬਾਬਾ ਕਿੱਥੋਂ ਦਾ ਕਾਨੂੰਨ ਹੈ ਮੇਰੇ ਚਾਚੇ ਦੇ ਕਾਤਲਾਂ ਕੋਲੋਂ ਮੌਤ ਤਾਂ ਪਿਆ ਮੰਗਣਾ ਬਚੜਾ ਕਿਆ ਕਰਾਂ ਬਾਬਾ ਮੈਨੂੰ ਮੈਦਾਨ 'ਚ ਲੈ ਜਾ ਬਚੜਾ ਤੇਰਾ ਵੀਰ ਗਿਆ ਤੇਰਾ ਚਾਚਾ ਗਿਆ ਕਿਸੇ ਤਲਵਾਰ 'ਚ ਕਿਸੇ ਨੇਜ਼ਾ 'ਚ ਹੈ ਤੂੰ ਕਿਆ ਕਰ ਸੇ ਆਦਾ ਬਾਬਾ ਮੈਂ ਪਾਣੀ ਮੰਗਸਾਂ ਬਚੜਾ ਕਿਵੇਂ ਪਾਣੀ ਮੰਗ ਸੇ ਆਦਾ ਬਾਬਾ ਉਵੇਂ ਪਾਣੀ ਮੰਗਸਾਂ ਜਿਵੇਂ ਤੁਹਾਡੀ ਮਾਂ ਹੱਕ ਮੰਗਣ ਗਈ ਹੈ ਉਹ ਮੈਂ ਕੁਰਬਾਨ ਜਾਵਾਂ ਮਾਲਿਕ ਤੁਹਾਡਾ ਮਾਤਮ ਕਬੂਲ ਕਰੇ ਉਵੇਂ ਪਾਣੀ ਮੰਗਸਾਂ ਜਿਵੇਂ ਤੁਹਾਡੀ ਮਾਂ ਹੱਕ ਮੰਗਣ ਗਈ ਹੈ ਮੈਂ ਤਿਆਰੀ ਨਹੀਂ ਪਿਆ ਪੜਦਾ ਜਲਦੀ ਮੂੰ ਕਹਿੰਦਾ ਪਿਆ ਪੁੱਤਰ ਨੂੰ ਚਾਹ ਕੇ ਟੁਰੇ ਹਨ ਬਗੈਰ ਦੇਖ ਕੇ ਤੈਨ ਹੁਸੈਨ ਕੁਰਾਨ ਗਿਦੀ ਆ ਦੇਸ਼ ਦੀ ਕਾਈ ਨਹੀਂ ਮੰਨੀ ਬਾਦਸ਼ਾਹ ਕਿਉਂ ਬੇਹਯਾ ਕੁਰਾਨ ਨਹੀਂ ਛੋਟੀ ਜੀ ਸੂਰਤ ਹੈ ਆ ਦਿਨ ਕਿਆ ਨਾ ਮੌਲਾ ਫਰਮਾਇਆ ਦੋ ਘੁੱਟ ਪਾਣੀ ਕੋਈ ਰੋਵੇ ਨਾ ਰੋਵੇ ਮੈਂ ਇਸ ਸੈਨ ਦੇ ਹਰਮ ਤੇ ਪੁਰਸਾ ਦੇ ਦੇ ਕੇ ਮਰ ਜਾਵਾਂ ਇਸ ਫਿਕਰੇ ਦੀ ਮੁਕਾਨ ਨਹੀਂ ਦੇ ਸਕਦਾ ਬਗੈਰ ਦੇਖ ਕੇ ਦਿਨ ਪਾਣੀ ਆ ਪੀਣਾ ਹੈ ਬੱਚੇ ਦਾ ਬਹਾਨਾ ਕਰਨਾ ਹੈ ਤੂੰ ਤਾਂ ਦਿਨ ਸਾਡੇ ਪੀਂਘੇ ਵਾਲੇ ਬੋਲਦੇ ਜੇ ਬੱਚਾ ਮੂੰਹੋਂ ਪਾਣੀ ਮੰਗੇ ਸੀ ਦੇਣੇ ਆ ਪੁੱਤਰ ਨੂੰ ਚਾਹ ਕੇ ਦਿਨ ਬਚਣਾ ਮੰਗ ਜਿਹੜੀ ਸ਼ਾਇਦ ਖੈਮੇ ਮੰਗੀ ਗਈ ਫੌਜ ਦੇ ਪਾਸੇ ਲਈ ਸਰ ਦੇ ਕੇ ਆਖਿਆ ਅੱਲਾ ਤਾ ਸ਼ੁਲੋਗ ਮੈਂ ਤ੍ਰੈ ਡੀਆਂ ਦਾ ਦੱਸਾਂ ਫੌਜਾਂ 'ਚ ਹਲਚਲ ਮੱਚ ਗਈ ਫੌਜੀ ਇੱਕ ਬਹਿ ਕੋ ਦੇਖ ਕੇ ਦਿਨ ਯਾਰ ਉਹ ਦੇਖੋ ਘੋੜੇ ਪਏ ਪਾਣੀ ਪੀਂਦੇ ਹਨ ਉਹ ਦੇਖੋ ਉੱਠ ਪਏ ਪਾਣੀ ਪੀਂਦੇ ਨੇ ਬੱਚੇ ਕਿਤਨਾ ਪਾਣੀ ਪੀਣਾ ਇੱਕ ਬਗੈਰ ਟੁੱਟਦਾ ਦੂਸਰੇ ਬਗੈਰ ਦੇ ਕੋਲ ਆਇਆ ਤਾਂ ਇੱਕ ਤਾਂ ਕਲਾਮ ਹੁਸੈਨ ਹੁਸੈਨ ਦੀ ਕਲਾਮ ਬੰਦ ਕਰ ਜੇ ਬੱਚੇ ਕਰੀ ਹੋਰ ਪਾਣੀ ਮੰਗਿਆ ਸਾਡੀ ਆਪਸ 'ਚ ਜੰਗ ਹੋਇਆ ਸੀ ਅਦਾ ਕਿਆ ਕਰਾ ਦੱਸ ਤੂੰ ਤੀਰ ਮਾਰ ਅਦੋ ਬੇਹਯਾ ਤੀਰ ਹੀ ਡੇਖ ਸਗੀਰ ਹੀ ਡੇਖ ਤੇ ਉਹ ਤੀਰ ਜਿਹੜਾ ਜੰਗਲ 'ਚ ਸਾਡੇ ਘੋੜਿਆਂ ਨੂੰ ਮਾਰੇ ਵੈਂਦਾ ਅਦਾ ਤੂੰ ਤੀਰ ਚਲਾ ਮੈਂ ਇਨਾਮ ਦੇਸਾਂ ਇਸ ਤੀਰ ਜੇ 'ਚ ਪਾਇਆ ਸ਼ਾਹ ਜੀ ਦੇ ਹੱਥੋਂ ਚੜਿਆ ਵੱਤ ਪਾਇਆ ਦੋ ਮਿੰਟ ਮੇਰੇ ਪਾਸੇ ਵੇਖਣਾ ਵੱਤ ਜਣਿਆ ਤੀਸਰੀ ਵਾਰ ਪਾਇਆ ਤੀਸਰੀ ਵਾਰ ਜਣਿਆ ਨਾ ਬਗੈਰ ਤੇ ਟੁੱਟਦਾ ਕੋਲ ਆ ਕੇ ਤਾਂ ਇਤਨਾ ਬਹਾਦੁਰ ਹੈ ਇਕਬਾਲ ਨੂੰ ਤੀਰ ਨਹੀਂ ਮਾਰ ਸਕਦਾ ਅਦੋ ਬੇਹਯਾ ਝਿੱਕਾ ਥੀ ਕੇ ਵੇਖ ਤਾਂ ਸਹੀ ਮੈਂ ਤੀਰ ਮਾਰਨ ਦਾ ਇਰਾਦਾ ਕਰਨਾ ਕਦੀ ਮੈਨੂੰ ਰਸੂਲ ਨਜ਼ਰ ਆਉਂਦੇ ਨੇ ਕਦੀ ਮੈਨੂੰ ਬਤੂਨ ਨਜ਼ਰ ਆਉਂਦੀ ਬਾਬਾ ਜੀ ਬਗੈਰ ਤਾਂ ਤੂੰ ਤੀਰ ਚਲਾ ਭਾਵੇਂ ਰਸੂਲ ਨੂੰ ਲੱਗੇ ਉਹ ਭਾਵੇਂ ਬਤੂਨ ਨੂੰ ਲੱਗੇ ਇਸ ਡਿੱਠਾ ਇਸ ਤੋਂ ਹੁਸੈਨ ਬਾਦਸ਼ਾਹ ਦਾ ਸੀਨਾ ਖਾਲੀ ਨਜ਼ਰ ਆਇਆ ਜਿਹੜੇ ਹੁਣ ਮਾਤਮ ਕਰਨ ਦੀ ਨੀਅਤ ਬੈਠੇ ਕੋਈ ਮਾਹਰ ਤੀਰ ਅੰਦਾਜ਼ਾ ਹੀ ਮੇਰੀ ਸੈਣ ਦੋ ਵਹਿਣ ਕਰਾਂ ਸਿੰਘ ਦੀ ਗੱਲ ਕੋਈ ਪਤਾ ਨਹੀਂ ਅਚਾਨਕ ਸੈਣ ਨਵਾਬ ਦੀ ਤੱਕ ਪਈਏ ਜਲਦੀ ਨਾਲ ਆ ਕੇ ਆਪਣਾ ਪੇਕਾ ਸੰਦੂਕ ਖੋਲੇ ਰੋ ਕੇ ਆਦੀ ਅੱਜ ਪਤਾ ਲੱਗਾ ਹੈ ਮੇਰੇ ਬਾਬੇ ਮੇਰੇ ਜਿਹੇ ਇਸ ਤੀਰ ਕਮਾਨ ਕਿਉਂ ਦਿੱਤਾ ਹੈ ਤੀਰ ਕਮਾਨ ਚਾਹੇ ਇਸ ਕਮੀਨੇ ਦੇ ਸੀਨੇ ਦਾ ਨਿਸ਼ਾਨਾ ਬਣਾਇਆ ਹੈ ਦੌੜੀਏ ਫਿਜ਼ਾ ਜਲਦੀ ਨਾਲ ਆ ਕੇ ਆਦੀ ਸੈਣ ਜਲਦੀ ਆ ਭਰ ਜਾਈ ਜੰਗ ਤੇ ਜੁੜ ਗਈ ਹੈ ਸੈਣ ਜਲਦੀ ਨਾਲ ਸਾਹਮਣੇ ਆ ਕੇ ਭਰ ਜਾਈ ਜੰਗ ਨਾ ਕਰ ਅਗਰ ਤੂੰ ਜੰਗ ਕੀਤੀ ਲੋਕ ਅਕਸਰ ਇਤਨਾ ਗਰੀਬ ਹੋ ਗਿਆ ਹੁਸੈਨ ਅਲੀ ਦੀਆਂ ਨੂੰਹਾਂ ਜੰਗ ਕਰਦੀ ਰਹੀ ਪੁੱਤਰ ਪਿਆਰੀ ਮੈਂ ਪੁੱਤਰ ਜਿਵਾ ਦੇਣੀ ਆ ਮੈਂ ਸ਼ਾਦੀ ਕਰੇ ਸੈਨਾ ਦੀ ਲੱਖ ਕਰੋੜ ਹੁਸੈਨ ਤੋਂ ਕੁਰਬਾਨ ਫਿਰ ਲੜਦੀ ਕਿਉਂ ਹੈ ਹੱਥ ਜੋੜ ਕੇ ਦੀ ਮੈਂ ਤੀਰ ਅੰਦਾਜ਼ਾ ਦੀ ਧੀਆਂ ਮੈਂ ਜਾਂਦੀ ਆ ਇਹਦਾ ਨਿਸ਼ਾਨਾ ਅਸਗਰ ਨਹੀਂ ਇਹ ਹੁਸੈਨ ਨੂੰ ਤੀਰ ਮਾਰਨਾ ਚਾਹੁੰਦਾ ਹੈ ਸੈਣ ਖਲੜਨੀ ਪੁੱਤਰ ਨੂੰ ਹੱਕਲ ਮਾਰ ਸੈਣ ਆਵਾਜ਼ ਬੁਲੰਦ ਕਰਕੇ ਆਖਿਆ ਵੇਲਾ ਗਦਨ ਸਿੱਧੀ ਕਰ ਤੀਰ ਪਿਓ ਨੂੰ ਲੱਗ ਰਿਹਾ ਸੀ ਆਪਣੇ ਪਿਓ ਦੀਆਂ ਤਲੀਆਂ ਤੇ ਉੱਠਿਆ ਏ ਆਪਣੇ ਕਾਤਲ ਵੇਖਿਆ ਦੇ ਮੈਂ ਪਾਣੀ ਮੰਗਿਆ ਏ ਉਹ ਮੁਜਰਮ ਮੈਂ ਬੇਜੁਰਮ ਹੈ ਚਾਹੇ ਰੋਕੋ ਰੋਕੋ ਹੱਥ ਪਕੜੋ ਇਹਦਾ ਹੱਥ ਪਕੜੋ ਜ਼ਹਰਾ ਦਾ ਰੱਖ ਸ਼ਿਸ਼ਤ ਸਹੀ ਤੇਰਾ ਹੱਥ ਪਿਆ ਕੰਬਦਾ ਏ ਤੀਸੀ ਜ਼ਖਮੀ ਪਿਓ ਸੁਗਰਾ ਦਾ ਰੋਕਿਆ ਦਿਨੇ ਸਿਭਾਰੇ ਤੀਰ ਨੂੰ ਆਵਣ ਦੇ ਜਿਹੜੇ ਮਾਤਮ ਕਰਨਾ ਚਾਹੁੰਦੇ ਹੋ ਇੱਕ ਮਿੰਟ ਨਹੀਂ ਦੱਸ ਦਿਓ ਆਵਾਜ਼ ਖੋਲ ਦੇਣਾ ਮਿਹਰਬਾਨੀ ਇਸ ਤੀਰ ਛੋੜਿਆ ਅਗਰ ਬਰਦਾਸ਼ਤ
ਸੱਚ ਕੋ ਸਗੋ ਹੀ ਜਾਣ ਦਿਓ ਬਜ ਮਾਫ ਕਰ ਦੇਣਾ ਇਸ ਤੀਰ ਛੋੜਿਆ ਇੱਕ ਤੀਰ ਦੋ ਕੰਮ ਕੀਤੇ ਸ਼ਬੀਰ ਦਾ ਬਾਜ਼ੂ ਅਸਗਰ ਦਾ ਗੱਲ ਪੁੱਤਰ ਦੇ ਪਾਸੇ ਵੇ ਕੇ ਨਰਾਜ ਕੇ ਪੀਤਈ ਅਲੀ ਅਸਗਰ ਦੀ ਬਾਜ਼ੀ ਬਾਬਾ ਬਾਜ਼ੂ ਤਾਂ ਬਚ ਕੇ ਮੇਰੀ ਮਾਂ ਤੇ ਨਰਾਜ਼ ਨਾ ਹੋਵੇ ਬਾਂਧੇ ਬਾਂਧੇ ਕਰਬਲਾ ਦੀ ਜ਼ਮੀਨ ਤੇ ਬੈਠਣ ਬਜ਼ੁਰਗ ਬੈਣ ਪਰ ਦੇਣ ਸ਼ਾਹ ਤਸੇ ਪੁੱਤਰ ਦਾ ਹਾਏ ਮੂੰਹ ਚੁਮਿਆ ਬਾਕੀ ਦਰਦ ਸ਼ਬੀਰ ਨੂੰ ਭੁੱਲ ਗਏ ਆਈ ਯਾਦ ਜਵਾਨੀ ਜਿਹੜੇ ਖਲੋਤੇ ਹੋ ਅਗਰ ਤੁਸੀਂ ਵੀ ਮਾਤਮ ਕਰਨਾ ਚਾਹੁੰਦੇ ਹੋ ਇੱਕ ਮਿੰਟ ਤੁਹਾਡੇ ਵਾਸਤੇ ਪੜਨਾ ਪੁੱਤਰ ਨੂੰ ਚਾਹ ਕੇ ਖੈਮੇ ਦੇ ਪਾਸੇ ਤੁਰੇ ਆਵਾਜ਼ ਦੇ ਕੇ ਰਬਾਬ ਜਲਦੀ ਆ ਤੇਰਾ ਪੁੱਤਰ ਪਾਣੀ ਪੀ ਆਇਆ ਸੈਂਟਰ ਦੀ ਟੁਰਦੀ ਕੋਲ ਆਈ ਐਂਡ ਪੁੱਤਰ ਨੂੰ ਚਾਹ ਮੈਂ ਕਬਰ ਬਣੇਂਦਾ ਜਿਹੜਾ ਕਿ ਕਬਰ ਬਣੇਂਦਾ ਬਾਬਾ ਜੀ ਸੈਂਟਰ ਦੀ ਟੁਰਦੀ ਸਾਹਮਣੇ ਆਈਏ ਹੱਥ ਜੋੜ ਕੇ ਆਦੀ ਐ ਬਾਨੀ ਆਪ ਸ਼ਰੀਅਤ ਦਾ ਨਹੀਂ ਜੁਰਤ ਜੋ ਮੈਂ ਸਮਝਾਵਾਂ ਨਹੀਂ ਪਿਓ ਦਫਨੇਂਦੇ ਹਾਏ ਪੁੱਤਰਾਂ ਕੋ ਨਹੀਂ ਲਾਸ਼ਾਂ ਚੈਂਦੀਆਂ ਹੱਥ ਜੋੜ ਕੇ ਮਾਫੀ ਮੰਗਾਂਗਾ ਮਾਤਮੇ ਦੀ ਹੈ ਇਜਾਜ਼ਤ ਬਾਬਾ ਜੀ ਕੋ ਅੱਖਾਂ ਬੈਣ ਪੜਦੇ ਆ ਇਜਾਜ਼ਤ ਹੈ ਤੁਹਾਡੀ ਦਾਵੀਂ ਦੀ ਰਾਤ ਡੱਲੀਏ ਗਿਆਰੀ ਡੱਡੀਆਂ ਹੈ ਇਹ ਬੇਗੈਰ ਦੇਖ ਕੇ ਤਾਂ ਮੈਨੂੰ ਸਾਰੇ ਸਰ ਨਜ਼ਰ ਆ ਰਹੇ ਨੇ ਮੈਨੂੰ ਉਹ ਸਰ ਨਜ਼ਰ ਨਹੀਂ ਆ ਰਹੇ ਜੇ 9 ਲੱਖ ਨੂੰ ਚੁੱਪ ਕਰਾਏ ਇੱਕ ਬੇਗੈਰ ਤਾਂ ਮੈਂ ਡਿਸਾ ਨਹੀਂ ਨਾਮ ਦੇ ਅਗਰ ਡਿਸਾ ਦਾ ਦਾਵੀਂ ਦੀ ਦੁੱਬਦੀ ਦਿਗਰ ਮੈਂ ਕਈ ਵਾਰ ਹੁਸੈਨ ਨੂੰ ਉਸ ਖੈਮੇ ਦੇ ਪਿੱਛੇ ਬਾਂਧੜ ਤੋਂ ਡਿਠਾਏ ਇਸ ਬੇਗੈਰ 40 ਘੋੜਾ ਬਰਦਾਰ ਭੇਜਣ ਜਿਹਨਾਂ ਦੇ ਕੋਲ 80 ਨੇ ਦਏ ਅਲੀ ਅਸਗਰ ਦੀ ਤਲਾਸ਼ ਸ਼ੁਰੂ ਹੋਈ ਹੈ ਕਰਬਲਾ ਦੀ ਜ਼ਮੀਨ ਤੇ ਹਰ ਫੌਜੀ ਨੇਜ਼ਾ ਮਾਰ ਦਿੰਦਾ ਇੱਕ ਬੇਗੈਰ ਸਿਪਾਹੀਆਂ ਦਾ ਮੈਨੂੰ ਮੇਰਾ ਨੇਜ਼ਾ ਭਾਰੀ ਮਾਲੂਮ ਹੁੰਦਾ ਰਬਾਬ ਦਾ ਸੂਰਜ ਨੇਜ਼ੇ ਦੇ ਨਾਲ ਤਲੂ ਹੋਇਆ ਇਹ ਬੇਗੈਰ ਬੀਬੀਆਂ ਦੇ ਸਾਹਮਣੇ ਆ ਕੇ ਸਾਨਾ ਥੱਲੇ ਆ ਕਹਿੰਦੇ ਇਸ ਪੁੱਤਰ ਨੂੰ ਕਰ ਦਫਨਾਇਆ ਹੰਝੂਆਂ ਦਾ ਕਫਾਨ ਪਵਾ ਕੇ ਤੇਰੇ ਕੋਲ ਮੈਨੂੰ ਕਤਲ ਕਰੇ ਸਾ ਇਹਦੀ ਅਮੜੀ ਕੋ ਡਿਖਲਾ ਕੇ ਕਮੀਨਾ ਦਾ ਇਹਦਾ ਸਰ ਨਹੀਂ ਲੈਣਾ ਮੈਂ ਤੇ ਵਾਂਗੂ ਅੱਜ ਆਪਣਾ ਖੰਜਰ ਚਲਾ ਕੇ ਇਹਦੀ ਹੱਥ ਦੇ ਨਾਲ ਮਰੋੜ ਕੇ ਗਰਦਨ ਸੈਨਡ ਠੇ ਮੂੰਹ ਤੇ ਮਾਤਮ ਕਰਕੇ ਆ ਦੀਏ ਆ ਜਾ ਕਮਰਾਨ ਮੌਲਾ ਪੰਚਨ ਪਾਕ ਤੁਮੇ ਔਰ